ਵੈਲਕਮ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਅੱਜ ਆਪਾਂ ਰੈਡੀ ਹੋਏ ਆਂਗੇ, ਕਿਤੇ ਜਾਣਾ ਆਪਾਂ ਵਿਆਹ ਵਿਊ ਤੇ ਜਾਣਾ ਕਿਸੇ ਤੇ ਆਹ ਸ਼ਰਟ ਯਾਰ ਮੈਨੂੰ ਬਾਹਲੀ ਵਧੀਆ ਲੱਗਦੀ ਹੈ। ਉਧਰ ਵੀ ਮੈਂ ਪਾਈ ਸੀ, ਅੱਜ ਵੀ ਮੈਂ ਇਹੀ ਪਾ ਲਈ। ਤੇ ਪੱਗ ਤੁਸੀਂ ਦੇਖ ਸਕਦੇ ਹੋ ਅੱਜ ਮੈਂ ਗ੍ਰੀਨ ਬੰਨ ਲਈ। ਤੇ ਬਾਕੀ ਕੱਪੜੇ ਤੁਸੀਂ ਆਊਟਫਿਟ ਸਾਰੀ ਚੈੱਕ ਕਰ ਹੀ ਸਕਦੇ ਹੋਗੇ। ਤੇ ਹੁਣ ਫਿਲਹਾਲ ਆਪਾਂ ਚੱਲਦੇ ਆਂ, ਡੈਡੀ ਨੂੰ ਵੀ ਤਿਆਰ ਕਰਨਾ ਹੈਗਾ, ਡੈਡੀ ਤੇ ਪੱਗ ਬੰਨਣੀ ਆ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਚਲੋ ਫਿਰ ਚੱਲਦੇ ਆਂ। ਡੈਡੀ ਦੇ ਆਪਾਂ ਮਤਲਬ ਰੁਮਾਲ ਹੀ ਬੰਨਿਆ ਕਿਉਂਕਿ ਡੈਡੀ ਦੇ ਨਾ ਵਾਲ ਨਹੀਂ ਹੈਗੇ ਸਿਰ ਤੇ ਇਸ ਕਰਕੇ ਹੁਣ ਆਪਾਂ ਪੱਗ ਬੰਨਦੇ ਆਂ। ਪੂਣੀ ਕਰਾਓ ਆਜੋ, ਫਿਰ ਕਰਦੇ ਆਂ ਸ਼ੁਰੂ। ਉਹ ਵੀ ਆਪਾਂ ਡੈਡੀ ਤੇ ਪੱਗ ਬੰਨਤੀ, ਦੇਖੋ ਤੁਸੀਂ ਚੈੱਕ ਕਰੋ। ਬਸ ਯਾਰ ਇੱਕ ਚੀਜ਼ ਹੁੰਦੀ ਆ, ਥੋੜੀ ਠੀਕ ਬੰਨੀ ਗਈ ਆ, ਮਤਲਬ ਵੀ ਬਾਹਲੀ ਵਧੀਆ ਨਹੀਂ ਬੰਨੀ ਗਈ ਕਿਉਂਕਿ ਦੂਜੇ ਤੇ ਪੱਗ ਬੰਨਣੀ ਥੋੜੀ ਔਖੀ ਹੁੰਦੀ ਆ, ਆਪਦੇ ਪੱਗ ਬੰਨਣੀ ਸਿਖਾ ਲਈ ਹੁੰਦੇ। ਤੇ ਹੁਣ ਚਾਚੇ ਦੇ ਟਰਾਈ ਕਰਦੇ ਆਂਗੇ। ਚਾਚੇ ਦੇ ਦੇਖੋ ਤੁਸੀਂ ਕਹਿੰਦਾ ਚਾਚਾ ਰੁਮਾਲ ਬੰਨਦਾ ਤੇ ਇਸ ਤੋਂ ਬਾਅਦ ਪੱਗ ਡਿਸਾਈਡ ਕਰਦੇ ਆ ਕਿਹੜੀ ਬੰਨੀ ਹੈ। ਚਾਚਾ ਤਾਂ ਆਹ ਬੰਨੀ ਫਿਰਦਾ ਹੀ, ਦੇਖ ਲਓ ਤੁਸੀਂ। ਲੋਕਾਂ ਨੂੰ ਪੁੱਛ ਲਓ ਵੀ ਕਮੈਂਟ ਕਰੋਗੇ ਕਿਹੜੀ ਬੰਨੀ। ਆਹੋ ਉਹ ਤਾਂ ਫਿਰ ਕੱਲ ਤੱਕ ਦੱਸਣਗੇ, ਉਹ ਤਾਂ ਫਿਰ ਕੱਲ ਤੱਕ ਦੱਸਣਗੇ। ਫਿਰ ਜਾਣ ਨੂੰ ਤਾਂ ਆਪਾਂ ਵਿਆਹ ਵੀ ਦੇਖਾਂਗੇ। ਕਿਹੜੀ ਬਹੁਤ ਸੋਹਣਾ, ਬਹੁਤ ਘੈਂਟ ਇਹ ਐਂਡ ਕਹਿੰਦਾ ਗੁਲਜ਼ਾਰ ਸਿੰਘ ਸਪੈਸ਼ਲ ਤੈਨੂੰ ਕਮੈਂਟ ਆਉਣਗੇ ਗੁਲਜ਼ਾਰ। ਅੱਛਾ ਗਾਰੰਟੀ ਆ, ਮੈਂ ਤੈਨੂੰ ਦੱਸਦਾ। ਚਾਚੇ ਦੀ ਪੱਗ ਦੇਖੋ, ਚਾਚਾ ਲੱਗਦਾ ਨਾ ਜੌਨੇ ਮੋੜ ਵਰਗਾ। ਉਹਦੇ ਨੂੰ ਆਈ ਮੜਾ ਚਾਚਾ ਕਿਉਂ ਬਈ, ਕਿਉਂ ਠੀਕ ਹੈ। ਤੁਹਾਡੇ ਨਾਲ ਵੱਧ ਵਧੀਆ ਚਾਚੇ ਦੀ ਬੰਨੀ ਗਈ ਆ ਕਿਉਂਕਿ ਇਹ ਜਿਹੜੀ ਫਰੀ ਸਟਾਈਲ ਆ ਨਾ ਪੱਗ, ਇਹ ਜ਼ਿਆਦਾ ਵਧੀਆ ਲੱਗਦੀ ਹੈ ਜਦੋਂ ਐ ਲੜ ਜਾ ਲਾ ਨਾ ਟੇਢਾ ਜਾ ਨਾ। ਚਲੋ ਫਿਰ ਚੱਲੀਏ ਕਿਹੜਾ ਚੱਲੀਏ, ਚਲੋ ਚੱਲਦੇ ਆ ਫਿਰ। ਤੁਸੀਂ ਦੇਖ ਸਕਦੇ ਹੋ ਆਪਾਂ ਸਾਰੇ ਇਕੱਠੇ ਹੋ ਗਏ। ਇੱਧਰ ਪਿੱਛੇ ਹੈਗੇ ਦੇਖੋ ਤੁਸੀਂ ਸਾਰੇ, ਤੁਹਾਡੇ ਨੂੰ ਦਿਖਾਉਣਾ। ਦੇਖੋ ਉਹ ਵਿੱਕੀ ਚਾਚਾ ਨੇਗੇ, ਆ ਆਪਣਾ ਗਲਜਾਰਾ ਚਾਚਾ, ਤੇ ਉਧਰ ਪਿੱਛੇ ਪ੍ਰਿਤਪਾਲ ਚਾਚਾ, ਤੇ ਇੱਧਰ ਡੈਡੀ ਜੀ। ਪਹਿਲਾਂ ਗੱਡੀ ਮੈਂ ਚਲਾ ਰਿਹਾ ਸੀਗਾ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾਈ, ਮੈਨੂੰ ਥੋੜੀ ਔਖੀ ਲੱਗਦੀ ਸੀ ਅੱਜ ਗੱਡੀ ਚਲਾਉਣੀ। ਚਲੋ ਹੁਣ ਉੱਥੇ ਪਹੁੰਚ ਗਏ, ਫਿਰ ਤੁਹਾਨੂੰ ਮਿਲਦੇ ਆਂਗੇ। ਜੇ ਰਸਤੇ 'ਚ ਕੋਈ ਦਿਖਾਉਣ ਲਾਇਕ ਚੀਜ਼ ਹੋਈ ਫਿਰ ਤੁਹਾਨੂੰ ਦਿਖਾਵਾਂਗੇ। ਵੀ ਆਪਾਂ ਪਹੁੰਚ ਗਏ ਆਂਗੇ ਤੇ ਆ ਦੇਖੋ ਤੁਸੀਂ ਸਾਰੇ ਪਿੱਛੇ ਆਪਣੇ ਬੰਦੇ ਆ ਰਹੇ ਹੈਗੇ। ਬਾਕੀ ਹੁਣ ਅੰਦਰ ਚੱਲਦੇ ਆ, ਕੁਝ ਖਾਣੇ ਪੀਣੇ ਆ, ਰੇਡਾਂ ਪਾਉਣੇ ਆ ਜਾ ਕੇ, ਪਕੌੜਿਆਂ ਪਕੌੜਿਆਂ ਤੇ ਰੇਡਾਂ ਪਾਉਣੇ ਹਨਾ ਚਾਚਾ। ਪਨੀਰ ਵਾਲੇ ਪਕੌੜੇ ਲੱਭ ਲਈ ਮੈਂ ਕਿਹਾ ਜਾਣ ਸਾਰੀ। ਹਾਂ ਚਲੋ ਗਰਮ ਗਰਮ ਖਿੱਚ ਦਾਂਗੇ ਕਿ ਨਾ। ਚਲੋ ਫਿਰ ਚੱਲਦੇ ਆ ਅੰਦਰ ਜਾ ਕੇ। ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਬੰਦ ਹੋ ਗਿਆ ਕਿਉਂਕਿ ਕਣੀਆਂ ਪੈਣ ਲੱਗ ਗਈਆਂ ਨਾ। ਤੇ ਗਾਇਸ ਹੁਣ ਆਪਾਂ ਦੇਖ ਲਓ ਤੁਸੀਂ ਪੈਲਸ 'ਚ ਪਹੁੰਚ ਗਏ ਸੀਗੇ ਤੇ ਬਾਹਰ ਫਿਰਦੇ ਆਂਗੇ ਤੇ ਆ ਪਿੱਛੇ ਮੁੰਡੇ ਫਿਰਦੇ ਆ। ਤੇ ਬਾਕੀ ਨਾ ਅੰਦਰ ਦਾ ਸ਼ੂਟ ਕੁਝ ਹੋ ਨਹੀਂ ਰਿਹਾ, ਅੰਦਰ ਗਾਣੇ ਚੱਲਦੇ ਆ, ਇਸ ਕਰਕੇ ਕਾਪੀਰਾਈਟ ਆ ਸਕਦਾ ਹੈਗਾ। ਬਸ ਖਾ ਪੀ ਲਏ ਤੇ ਹੋਰ ਤਾਂ ਕੁਝ ਹੁੰਦਾ ਨਹੀਂਗਾ ਵਿਆਹ 'ਚ। ਉਰੇ ਅਸੀਂ ਫੋਟੋ ਖਿੱਚਦੇ ਸੀਗੇ ਤੇ ਆਹ ਦੇਖੋ ਪਿੱਛੇ ਫੋਟੋ ਸ਼ੂਟ ਚੱਲਦਾ ਹੈਗਾ। ਤੇ ਅੰਦਰ ਵਾਪਸ ਚੱਲਦੇ ਆਂਗੇ, ਉਰੇ ਬਹੁਤ ਠੰਡ ਆ ਗਈ, ਬਹੁਤ ਚੱਲਦੀ ਆ ਉਰੇ ਹਨਾ ਪ੍ਰਧਾਨ। ਕਿੰਨੀ ਹਵਾ ਚੱਲਦੀ ਆ ਅੰਦਰ, ਉਹ ਤਾਂ ਮਾਈਕ 'ਚ ਵੀ ਸੁਣ ਰਹੀ ਹੋਊਗੀ। ਚਲੋ ਫਿਰ ਚੱਲਦੇ ਆ। ਤੇ ਗਾਇਸ ਅਸੀਂ ਬਹੁਤ ਫਨ ਕੀਤਾ ਵਿਆਹ ਤੇ ਹੁਣ ਅਸੀਂ ਚੱਲੇ ਸੀਗੇ ਘਰ ਨੂੰ। ਤੇ ਹੁਣ ਤੁਹਾਨੂੰ ਜਾਣੀ ਕਿ ਬਸ ਅਸੀਂ ਬਹੁਤ ਖਾਦਾ ਪੀਤਾ ਤੇ ਇੱਧਰ ਤੁਸੀਂ ਦੇਖੋ ਤੇ ਬੰਦੇ ਆਪਣੇ ਸਾਰੇ। ਤੇ ਬਾਕੀ ਹੁਣ ਚੱਲਦੇ ਆ ਘਰੇ, ਘਰੇ ਚੱਲ ਕੇ ਮਿਲਦਾ ਤੁਹਾਨੂੰ। ਗੱਡੀ ਆਪਣੀ ਉਹ ਸਾਹਮਣੇ ਖੜੀ ਆ ਤੇ ਗੱਡੀ ਯਾਰ ਅੱਜ ਮੀਂਹ ਪਿਆ ਸੀਗਾ, ਤੜਕੇ ਸੁਬਾਹ ਸਾਫ਼ ਕੀਤੀ ਸੀਗੀ, ਫਿਰ ਵੀ ਦੇਖ ਲਓ ਬਹੁਤ ਜ਼ਿਆਦਾ ਲਿਬੜ ਗਈ। ਤੁਹਾਨੂੰ ਮੈਂ ਦਿਖਾਉਣਾ ਹੈਗਾ, ਆਹ ਦੇਖੋ ਤੁਸੀਂ ਆਪਣੀ ਪਿੱਛੇ ਗੱਡੀ ਖੜੀ ਆ। ਤੇ ਡੈਡੀ ਇਹ ਨਾ ਇੱਕ ਚੀਜ਼ ਕਹਿੰਦੇ ਸੀਗੇ ਵੀ ਜਿਹੜੇ ਆਪਣਾ ਨੂਰ ਟੱਪਲ ਨਹੀਂ ਲੱਗਿਆ ਹੋਇਆ ਪਿੱਛੇ ਸਟicker, ਕਹਿੰਦਾ ਮੈਨੂੰ ਕਈ ਜਣੇ ਡੈਡੀ ਕਹਿੰਦੇ ਵੀ ਮੈਨੂੰ ਘੇਰਿਆ ਗਾ, ਫਿਰ ਬੰਦੇ ਰੋਕ ਲੈਂਦੇ ਹੈਗੇ ਰਸਤੇ 'ਚ ਨਾ ਰੋਕਿਆ ਕਰੋ। ਡੈਡੀ ਕਹਿੰਦੇ ਰਸਤੇ 'ਚ ਨਾ ਰੋਕਿਆ ਕਰੋ ਵੀ ਹੈ ਨਾ, ਔਖਾ ਹੁੰਦਾ ਕਈ ਵਾਰ ਫੈਮਿਲੀ ਨਾਲ ਆਉਂਦੇ ਆ ਨਾ। ਅਸੀਂ ਸਾਰੇ ਜਣੇ ਪੁੱਛਦੇ ਰਹਿੰਦੇ ਸੀ ਨਾ ਵੀ ਚਾਚੇ ਦਾ ਪਿੰਡ ਕਿਹੜਾ ਗਾ। ਆ ਤੁਹਾਨੂੰ ਚਾਚੇ ਦਾ ਪਿੰਡ ਦਿਖਾਉਂਦੇ ਆ ਤੇ ਚਾਚੇ ਦਾ ਘਰ ਵੀ ਦਿਖਾਉਂਦੇ ਆ। ਦੇਖੋ ਤੁਸੀਂ ਆਹ ਸਾਰਾ ਚਾਚੇ ਦਾ ਘਰ ਹੈਗਾ। ਇਹਦਾ ਮੈਂ ਪਹਿਲਾਂ ਵੀ ਇੱਕ ਵਾਰ ਹੋਮ ਟੂਰ ਦਾ ਹੀ ਬਣਾਇਆ ਹੋਇਆ ਹੈਗਾ। ਇੱਥੇ ਸਾਈਡ ਤੇ ਆਈ ਬਟਨ ਜਾ ਰਿਹਾ, ਉਹ ਜਾ ਕੇ ਇੱਕ ਵਾਰ ਜ਼ਰੂਰ ਦੇਖਿਓ। ਤੇ ਬਹੁਤ ਪੁਰਾਣੀ ਵੀਡੀਓ ਹੈਗੀ ਉਹ। ਤੇ ਬਾਕੀ ਆਹ ਦੇਖੋ ਤੁਸੀਂ ਚਾਚੇ ਦਾ ਘਰ, ਪਰ ਬਹੁਤ ਪੁਰਾਣਾ ਘਰ ਹੈ ਇਹ ਦੇਖ ਸਕਦੇ ਹੋ। ਆਹ ਦੇਖੋ ਅਸੀਂ ਆਪਣੇ ਕੋਲ ਚਾਬੀਆਂ ਖੋਲ ਦੇਂਗੇ, ਚਾਚਾ ਪਿੱਛੇ ਆ ਰਿਹਾ ਹੈਗਾ। ਤੇ ਨਾ ਇੱਥੇ ਚਾਚਾ ਰਹਿੰਦਾ ਸੀਗਾ ਪਹਿਲਾਂ, ਜਾਣੀ ਕਿ ਹੁਣ ਤਾਂ ਆਪਣੇ ਲਈ ਵੀ ਰਹਿੰਦਾ ਗਾ ਹਨਾ ਡੈਡੀ। ਬਾਅਦ ਚਾਚਾ ਸਾਡਾ ਊਂ ਹੋਇਆ ਫਿਰਦਾ ਗਾ, ਹੁਣ ਪਤਾ ਨਹੀਂ ਕੀ ਹੋਇਆ ਚਾਚੇ ਦਾ ਸਾਡੇ ਦਾ ਬਸ ਕੁਝ। ਦੇਖੋ ਤੁਸੀਂ ਆਹ ਜਿੰਨੀ ਜਗ੍ਹਾ ਨਾ ਗਰਾਊਂਡ ਹੈਗਾ ਇਹ ਸਾਰਾ, ਇਹ ਚਾਚੇ ਦੀ ਜ਼ਮੀਨ ਆ। ਦੇਖੋ ਤੁਸੀਂ ਇੱਥੋਂ ਤੋਂ ਲੈ ਕੇ ਜਾਣੀ ਕਿ ਸਾਰਾ ਉਹ ਜਿੱਥੇ ਤੱਕ ਉਹ ਮਤਲਬ ਉੱਧਰ ਹੈਗਾ ਉਹ। ਤੇ ਇੱਧਰ ਤੁਹਾਨੂੰ ਹੁਣ ਅੰਦਰ ਲੈ ਕੇ ਚੱਲਦੇ ਆ, ਅੰਦਰ ਦਿਖਾਉਂਦੇ ਆ। ਅੰਦਰ ਲੈ ਕੇ ਚੱਲਦਾ ਤੁਹਾਨੂੰ। ਤੇ ਅੰਦਰ ਫਿਲਹਾਲ ਤਾਂ ਹਨੇਰਾ ਪਿਆ। ਇੱਧਰ ਚਾਚਾ ਲਾਈਟ ਨਹੀਂ ਹੋਣੀ ਹੈ ਨਾ, ਖੜੇ ਦੇਖੀ ਚਲਾ ਕੇ ਲਾਈਟ ਆ ਜਾ। ਲਾਈਟ ਉਧਰੋਂ ਕੱਟੀ ਹੋਊਗੀ ਨਾ, ਜਾਣ ਲੱਗਿਆ ਉਧਰੋਂ ਤਾਰ ਤੂਰ ਲਾ ਕੇ ਗਿਆ ਉਹ ਚਾਚਾ। ਤੇ ਇੱਧਰ ਅੰਦਰ ਤੁਹਾਨੂੰ ਮੈਂ ਦਿਖਾਉਣੀ, ਮੈਂ ਤੁਹਾਨੂੰ ਵੀਡੀਓ ਦਾ ਲਿੰਕ ਦੇਦਾ, ਉੱਥੇ ਜਾ ਕੇ ਤੁਸੀਂ ਦੇਖਿਓ ਸਾਰਾ ਕੁਝ ਦਿਖਾਇਆ ਹੋਇਆ। ਚਾਚੇ ਕੋਲ ਬਹੁਤ ਪੁਰਾਣੀਆਂ ਚੀਜ਼ਾਂ ਪਈਆਂ ਨੇਗੀਆਂ। ਤੇ ਆਹ ਤੁਸੀਂ ਚਾਚੇ ਦੀ ਪੁਰਾਣੀ ਫੋਟੋ ਦੇਖ ਸਕਦੇ ਹੋਗੇ। ਆਹ ਦੇਖੋ ਤੁਸੀਂ ਚਾਚਾ ਸਿਰੀ ਲਾਇਆ ਪਿਆ, ਆਪਣਾ ਪੁਰਾਣਾ ਜੌਂਡੀਅਰ, ਜਦੋਂ ਪਹਿਲਾਂ ਵੀ ਆਪਣੇ ਲਈ ਜੌਂਡੀਅਰ ਹੁੰਦਾ ਸੀ ਉਦੋਂ ਦੀ ਚਾਚੇ ਦੀ ਫੋਟੋ ਆ। ਤੇ ਦੇਖੋ ਤੁਸੀਂ ਚਾਚਾ ਯੰਗ ਗਲਜਾਰਾ ਹੈਗਾ ਇਹ, ਯੰਗ ਚਾਚਾ ਸੀਗਾ ਉਦੋਂ। ਤੇ ਗਾਈਜ਼ ਆਪਾਂ ਘਰੇ ਪਹੁੰਚ ਗਏ ਸੀਗੇ
ਤੇ ਫਿਲਹਾਲ ਹੁਣ ਤੁਹਾਨੂੰ ਮੈਂ ਚੀਜ਼ਾਂ ਦਿਖਾਉਣਾ। ਇੱਕ ਤਾਂ ਹੈ ਨਾ ਮੈਂ ਐਲਈਡੀਆਂ ਲੈ ਕੇ ਆਇਆ ਟਰੈਕਟਰ ਦੇ ਥੱਲੇ ਲਾਉਣ ਨੂੰ, ਉਹ ਆਪਾਂ ਨੂੰ ਹੋਲਸੇਲ ਪ੍ਰਾਈਸ 'ਚ ਥੋੜ੍ਹੀਆਂ ਸਸਤੀਆਂ ਪੈ ਗਈਆਂ ਸੀਗੀਆਂ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋਗੇ, ਇੱਕ ਆਪਾਂ ਲੈ ਕੇ ਆਏ ਹੈਗੇ ਆਹ ਬੈਟਰੀ ਪੈਕ ਮੈਗਸੇਫ, ਜਿਹਨੂੰ ਕਹਿੰਦੇ ਹੈਗੇ ਮੈਗਸੇਫ ਆਈਫੋਨ ਲਈ, ਕਿਉਂਕਿ ਨਾ ਆਈਫੋਨ ਦੀ ਬੈਟਰੀ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਘੱਟ ਲਾਉਂਦਾ ਆਈਫੋਨ ਬੈਟਰੀ। ਇਸ ਕਰਕੇ ਆਪਾਂ ਇੱਕ ਨਾਲ ਆਹ ਲੈ ਲਈ ਜਿਹੜੀ ਪਾਵਰ ਬੈਂਕ, ਜਿਹੜੀ ਇਹ ਫੋਨ ਦੇ ਨਾਲ ਹੀ ਫਿਕਸ ਹੋ ਜਾਂਦੀ ਹੈਗੀ, ਯਾਨੀ ਕਿ ਮੈਗਨੈਟਿਕਲੀ ਜਿਹੜੇ ਚਾਰਜ ਕਰਦੀ ਹੈ ਇਹ ਮੈਗਨੇਟ ਨਾਲ। ਤੇ ਇਹ ਉਹ ਚੀਜ਼ ਹੈਗੀ। ਬਾਕੀ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਤੁਸੀਂ ਇਦਾਂ ਦਾ ਕੁਝ ਪੈਕ ਹੈ ਇਹ। ਤੇ ਆਈਫੋਨ ਲਈ ਸਪੈਸ਼ਲ ਲੈ ਕੇ ਆਵਾਂਗੇ ਆਪਾਂ ਇਹ, ਕਿਉਂਕਿ ਨਾ ਇਹਦੇ ਲਈ ਜਾਣੀ ਕਿ ਜੇ ਮੈਂ ਪਾਵਰ ਬੈਂਕ ਵੀ ਲੈ ਲੈਂਦਾ ਤਾਂ ਪਾਵਰ ਬੈਂਕ ਓਰੀਜਨਲ ਤਾਂ ਬਹੁਤ ਮਹਿੰਗੀ ਆ। ਜਿਹੜੀ ਆਹ ਚੀਜ਼ ਹੈਗੀ ਇਹ ਥੋੜੀ ਆਪਾਂ ਨੂੰ ਸਹੀ ਰੇਟ 'ਚ ਪੈ ਗਈ। ਦੇਖੋ ਆ ਇਹ ਕੁਛ ਇਦਾਂ ਦੀ ਹੁੰਦੀ ਹੈ, ਇਹਨੂੰ ਆਪਾਂ ਖੋਲ ਕੇ ਨਾ ਇਦਾਂ, ਆਹ ਦੇਖੋ ਤੁਸੀਂ ਇਦਾਂ ਦੀ ਹੁੰਦੀ ਹੈ ਕੁਛ। ਆਹ ਹੀ ਆਪਣਾ ਆਈਫੋਨ ਐਕਸ। ਇਹ ਹੁਣ ਤਾਂ ਆਪਾਂ ਜਿਹੜਾ ਆਹ ਬੈਟਰੀ ਲੈ ਕੇ ਆਏ ਆਂਗੇ ਇਹ ਲਾ ਕੇ ਦਿਖਾਉਂਦੇ ਆ। ਦੇਖੋ ਤੁਸੀਂ ਆਪਾਂ ਇਹ 'ਤੇ ਲਾਤੀ ਤੇ ਹੁਣ ਆਹ ਦੇਖੋ ਫੋਨ ਚਾਰਜ ਹੋ ਰਿਹਾ। ਦੇਖੋ ਤੁਸੀਂ ਫੋਨ ਪੂਰਾ ਵਧੀਆ ਚਾਰਜ ਹੋ ਰਿਹਾ ਇਹਦੇ ਨਾਲ। ਜਾਣੀ ਕਿ ਵਧੀਆ ਵੀ ਇਹ ਆਪਾਂ ਹੱਥ 'ਚ ਫੜ ਕੇ, ਜਿੱਦਾਂ ਪਾਵਰ ਬੈਂਕ ਨੂੰ ਕੇਬਲ ਲਾਉਣੀ ਪੈਂਦੀ, ਇਹਨੂੰ ਕੇਬਲ ਨਹੀਂ ਲਾਉਣੀ ਪੈਣੀ। ਇਹਨੂੰ ਬਸ ਇੱਦਾਂ ਇਹਦੇ ਉੱਤੇ ਰੱਖੋ। ਇਹਦੇ 'ਤੇ ਹਜੇ ਘੱਟ ਪਕੜ ਕਰ ਰਿਹਾ, ਦੇਖੋ ਤੁਸੀਂ ਇਹ 'ਤੇ ਐ ਫਿਸਲੀ ਜਾ ਰਿਹਾ, ਮਤਲਬ ਵੀ ਇਹ ਤਾਂ ਡਿੱਗੀ ਜਾ ਰਿਹਾ। ਪਰ ਜਿਹੜਾ ਮੇਰੇ ਕੋਲ 13 Pro ਉਹਦੇ 'ਤੇ ਇਹ ਪੂਰਾ ਵਧੀਆ ਕੰਮ ਕਰਦਾ। ਦੇਖੋ ਜਿਵੇਂ ਐ ਤਿਲਕ ਜੇ ਕੇ ਲਹੀ ਜਾਂਦਾ ਨਾ। ਚਲੋ ਹੁਣ ਆਪਾਂ ਫਿਰ ਬਾਹਰ ਚੱਲਦੇ ਹਾਂ, ਤੁਹਾਨੂੰ ਵੀ ਦਿਖਾਉਣਾ ਇੱਕ ਚੀਜ਼। ਚਾਬੀ ਮੈਂ ਚੱਕ ਲਿਆ ਸੀਗਾ, ਹੁਣ ਆਪਾਂ ਇੱਧਰ ਆ ਗਏ ਟਰੈਕਟਰ ਲਵੇ। ਤੇ ਇੱਕ ਵਾਰੀ ਨਾ ਸਟਾਰਟ ਕਰਦੇ ਹਾਂ। ਅੱਜ ਮੈਂ ਸਟਾਰਟ ਨਹੀਂ ਕਰਿਆ ਟਰੈਕਟਰ, ਤੇ ਸਟਾਰਟ ਕਰਕੇ ਤੁਹਾਨੂੰ ਆਵਾਜ਼ ਦੁਬਾਰੇ ਸੁਣਾਉਂਦੇ ਆ। ਪਿਛਲੇ ਵਲੌਗ ਦੇ ਵਿੱਚ ਨਾ ਆਵਾਜ਼ ਥੋੜ੍ਹੀ ਜਿਹੀ, ਮਤਲਬ ਉੱਥੇ ਜੇ ਕਾਰਖਾਨੇ 'ਚ ਆਵਾਜ਼ ਇੰਨੀ ਵਧੀਆ ਨਹੀਂ ਆਈ ਸੀਗੀ, ਤੇ ਹੁਣ ਤੁਹਾਨੂੰ ਆਵਾਜ਼ ਦੁਬਾਰੇ ਸੁਣਾਉਂਦੇ ਆ। ਜਿਹੜਾ ਇੱਕ ਤਾਂ ਯਾਰ 200 ਰੁਪਏ ਦਾ ਜੁਗਾੜ ਆਉਂਦਾ, ਜਿਹੜਾ ਉਹ ਸੀਟੀ ਹੁੰਦੀ ਹੈਗੀ ਉਹ ਸਲਾਂਸਰ ਦੇ ਮੂਹਰੇ ਲੱਗ ਜਾਂਦੀ ਆ। ਉਹ ਯਾਰ ਪਤਾ ਕੀ ਗੱਲ ਆ, ਉਹ ਲੱਗ ਤਾਂ ਜਾਂਦੀ ਆ ਪਰ ਉਹ ਸੋਹਣੀ ਨਹੀਂ ਲੱਗਦੀ। ਜਦੋਂ ਮੂਹਰੇ ਆਪਾਂ ਉਹ ਲਾ ਆਉਂਦੇ ਹੈਗੇ ਇੰਨੀ ਸੋਹਣੀ ਲੱਗਦੀ, ਬੁਰੀ ਲੱਗਦੀ ਹੈ ਲੱਗੀ ਹੋਈ ਸਲਾਂਸਰ 'ਚ। ਇਸ ਕਰਕੇ ਨਹੀਂ ਮੈਂ ਲਾਈ ਹੈਗੀ। ਤੇ ਬਾਕੀ ਨਾ ਜਦੋਂ ਆਪਾਂ ਇਹਦੇ 'ਚ ਹੀ ਵਿੱਚ ਹੀ ਜੁਗਾੜ ਕਰਨਾ ਕੋਈ ਟਰਬੋ ਦੇ ਨਾਲ ਵੀ ਨਾ, ਫੇਰ ਸੀਟੀ ਮਾਰੇ ਇਹ। ਤੇ ਹੁਣ ਦੇਖਦੇ ਆਂਗੇ ਬਾਕੀ ਕਿੱਦਾਂ ਮਾਰੂਗਾ ਸੀਟੀ। ਇੱਕ ਵਾਰੀ ਸਟਾਰਟ ਕਰ ਲਈਏ ਤੇ ਆਵਾਜ਼ ਸੁਣਦੇ ਆਂਗੇ, ਤੇ ਬਾਕੀ ਤੁਹਾਨੂੰ ਵੀ ਆਵਾਜ਼ ਸੁਣਾਉਂਦੇ ਆ। ਪਹਿਲਾਂ ਤਾਂ ਆਪਾਂ ਵਿਆਹ 'ਤੇ ਚਲੇ ਗਏ ਸੀਗੇ, ਤੇ ਵਿਆਹ 'ਤੇ ਵੀ ਫਿਰ ਮੀਂਹ ਪੈਣ ਲੱਗ ਗਿਆ। ਫਿਰ ਉੱਥੇ ਵੀ ਉਹਨਾਂ ਦਾ ਵਿਆਹ ਇੰਨਾ ਵਧੀਆ ਨਹੀਂ, ਜਾਣੀ ਕਿ ਖਰਾਬ ਜਿਹਾ ਹੀ ਹੋ ਗਿਆ। ਤੇ ਆਪਣਾ ਵੀ ਅੱਜ ਨਹੀਂ, ਜੇ ਆਪਾਂ ਘਰੇ ਵੀ ਰਹਿ ਪੈਂਦੇ ਤਾਂ ਆਪਣਾ ਕੋਈ ਕੰਮ ਨਿਬੜਨਾ ਨਹੀਂ ਸੀਗਾ। ਤੇ ਬਾਕੀ ਹੁਣ ਸਟਾਰਟ ਕਰਕੇ ਦੇਖਦੇ ਹਾਂ ਆਪਾਂ। ਦੇਖੋ ਤੁਸੀਂ ਠੰਡਾ ਪਿਆ ਸੀਗਾ ਟਰੈਕਟਰ, ਥੋੜਾ ਜਿਹਾ ਗਰਮ ਹੋ ਲੈਣ ਦੀ ਫੇਰ ਰੇਸ ਦਵਾਂਗੇ। ਟਰੈਕਟਰ ਨੂੰ ਖੜੇ ਨੂੰ ਜੀ ਕਾਫੀ ਟਾਈਮ ਹੋ ਗਿਆ ਸਟਾਰਟ, ਤੇ ਹੁਣ ਇੱਕ ਵਾਰੀ ਰੇਸ ਦੇ ਕੇ ਦੇਖਦੇ ਹਾਂ। ਇੱਕ ਵਾਰੀ ਨਾ ਮੈਂ ਤੁਹਾਨੂੰ ਟਰਬੋ ਦੇ ਕੋਲੇ ਖੜ ਕੇ ਫੇਰ ਆਵਾਜ਼ ਸੁਣਾਉਣਾ। ਦੇਖੋ ਤੁਸੀਂ ਖੜ ਜਾਓ, ਉਰੋਂ ਆਵਾਜ਼ ਸੁਣਨ ਵਾਲੀ ਆ। ਦੇਖਿਓ ਮੈਂ ਉਰੋਂ ਰੇਸ ਦਊਂਗਾ। ਹੁਣ ਆਪਾਂ ਬੰਦ ਕਰਤਾ, ਬਸ ਆਵਾਜ਼ ਸੁਣਨੀ ਸੀ ਇੱਕ ਵਾਰ। ਤੇ ਆਹ ਦੇਖੋ ਤੁਸੀਂ ਯਾਰ, ਆਹ ਗਲੀ ਬੰਦ ਕਰਾਉਣੀ ਭੁੱਲ ਗਿਆ ਮੈਂ। ਇਹ ਹੁਣ ਚਲੋ ਫੇਰ ਬੰਦ ਕਰਾ ਦਾਂਗੇ। ਤੇ ਬਾਕੀ ਤੁਸੀਂ ਆਵਾਜ਼ ਸੁਣ ਲਈ ਤੇ ਇਹਦੀ ਕੀ। ਹੁਣ ਚਲੋ ਫਿਰ ਇੱਕ ਮੈਂ ਤੁਹਾਨੂੰ ਲਾਈਟਾਂ ਦਿਖਾਉਣਾ ਵੀ ਕਿਹੜੀਆਂ ਕਿਹੜੀਆਂ ਲੈ ਕੇ ਆਏ ਆਂਗੇ। ਤੇ ਆਹ ਕੁਝ ਇੰਨੀਆਂ ਕਿ ਮੈਂ ਲਾਈਟਾਂ ਲੈ ਕੇ ਆਇਆ। ਦੇਖੋ ਤੁਸੀਂ ਆਪਣੀਆਂ ਪਿੰਕ ਆ ਗਈਆਂ। ਇਹ ਪਿੰਕ ਮੈਂ ਤਾਂ ਲੈ ਕੇ ਆਇਆ, ਮੈਂ ਸੋਚਿਆ ਚਲੋ ਫੋਰਡ ਦੇ ਥੱਲੇ ਲਾ ਦਾਂਗੇ ਤੇ ਇਹਨੂੰ ਰੱਖ ਲੈਂਦੇ ਆਂਗੇ। ਇਹ ਵੀ ਕਾਫੀ ਨੇਗੀਆਂ, ਪਤਾ ਨਹੀਂ 10-15 ਇਹ ਨੇਗੀਆਂ ਤੇ 10-15 ਕਾ ਨੇਗੇ ਪੀਲੇ ਨੇਗੇ ਜਿਹੜੇ ਪਤਾਸੇ। ਤੇ ਬਾਕੀ ਐਵੇਂ ਗਰੀਨ ਵੀ ਨੇਗੇ, ਦੇਖ ਲਓ ਤੁਸੀਂ। ਇਹ ਉੱਥੇ ਪਏ ਸੀਗੇ ਤੇ ਮੈਨੂੰ ਵਧੀਆ ਲੱਗੇ, ਮੈਂ ਲੈ ਲਏ। ਤੇ ਇਹ ਵੀ ਆਪਾਂ ਟਰੈਕਟਰ ਦੇ ਥੱਲੇ ਨਾ ਉਰੇ ਕਿ ਜੇ ਚਾਨਣ ਘੱਟ ਆ, ਇੱਥੇ ਕਿ ਜੇ ਲਾਉਣੇ ਆ ਯਾਰ। ਮੈਂ ਹਰੇਕ ਵਾਰ ਭੱਲਿਆ ਇਹਨਾਂ ਗਾ, ਇੱਥੇ ਕਿ ਜੇ ਲਾਉਣੇ ਆ, ਮੂਹਰੇ ਬੰਪਰ ਦੇ ਕੋਲੇ ਲਾਉਣੇ ਆ, ਤੇ ਮਗਰੈਟਾਂ 'ਚ ਉਰੇ ਲਾਉਣੇ ਆ ਇੱਥੇ ਕਿ ਜੇ। ਤੇ ਉਹ ਵੀ ਲਾਵਾਂਗੇ, ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਤੇ ਬਾਕੀ ਦੇਖੋ ਤੁਸੀਂ ਵੀ ਯੈਲੋ ਤਾਂ ਮੈਂ ਵੱਧ ਲਿਆ ਥੋੜ੍ਹੇ। ਯੈਲੋ ਆਪਾਂ ਇਹ ਕਿਤੇ ਹੋਰ ਲਾ ਲਾਂਗੇ ਟਰੈਕਟਰ ਦੇ ਵਿੱਚ, ਦੇਖਾਂਗੇ ਜੇ ਕਿਤੇ ਹੋਰ ਲੱਗਦੇ ਹੋਏ। ਤੇ ਮੈਂ ਗਰੀਨ ਘੱਟ ਲੈ ਕੇ ਆਇਆ, ਯੈਲੋ ਥੋੜ੍ਹੀ ਜ਼ਿਆਦਾ ਲੈ ਆਇਆ, ਕਿਉਂਕਿ ਗਰੀਨ ਇੰਨੀਆਂ ਕੀ ਸੀਗੀਆਂ ਉਹਨਾਂ ਲਵੇ, ਤੇ ਗਰੀਨ ਹੋਰ ਹੈ ਨਹੀਂ ਸੀਗੀਆਂ। ਤੇ ਸਮੋਕ ਸਿਸਟਮ ਯਾਰ ਹੁਣ ਤੇਲ ਜ਼ਿਆਦਾ ਖਾਣ ਲੱਗ ਗਿਆ, ਮੈਨੂੰ ਲੱਗਦਾ ਬਾਲ 'ਚ ਕੋਈ ਪ੍ਰੋਬਲਮ ਆ ਗਈ, ਬਾਲ ਜ਼ਿਆਦਾ ਢਿੱਲਾ ਹੋ ਗਿਆ। ਤੇ ਕੋਈ ਨਾ ਕੱਲ੍ਹ ਨੂੰ ਇਹਨੂੰ ਖੋਲ ਕੇ ਨਾ ਬਾਲ ਥੋੜ੍ਹਾ ਜਿਹਾ ਜ਼ਿਆਦਾ ਟਾਈਟ ਕਰਾਂਗੇ। ਤੇਲ ਜ਼ਿਆਦਾ ਖਾਣ ਲੱਗ ਗਿਆ ਇਹ। ਮੈਂ ਆਹ ਦੇਖਦਾ ਸੀਗਾ ਤੇ ਇਹਦਾ ਇੱਕ ਨਟ ਹੀ ਨਹੀਂ ਹੈਗਾ, ਪਤਾ ਨਹੀਂ ਕਿੱਥੇ ਗਿਆ। ਪਤਾ ਨਹੀਂ ਜਦੋਂ ਜਾਲੀ ਜੂਲੀ ਖੋਲੀ ਸੀ ਉਦੋਂ ਕੱਸਣਾ ਭੁੱਲ ਗਏ। ਹੁਣ ਆਹ ਨਟ ਪਾਉਣਾ ਪਊਗਾ ਇਹਦੇ 'ਚ। ਨਹੀਂ ਆ ਦੇਖੋ ਤੁਸੀਂ, ਆਹ ਟੈਂਕੀ ਨਹੀਂ ਇੱਧਰੋਂ ਟੁੱਟ ਵੀ ਸਕਦੀ ਹੈਗੀ ਇਹ ਮੈਂ ਨਟ ਲੱਭ ਕੇ ਪਾ ਦਿੰਦਾ ਗਾ ਕੋਈ ਇੱਥੋਂ, ਤੇ ਪੁਰਾਣਾ ਜਾਂ ਬਾਅਦ 'ਚੋਂ ਫਿਰ ਨਵਾਂ ਲਿਆ ਕੇ ਪਾ ਦਾਂਗੇ। ਦੇਖੋ ਤੁਸੀਂ ਇੱਥੇ ਜੇ ਕਰਕੇ ਇਹਨੂੰ ਕਾਹ ਦਿੰਦੇ ਹੈਗੇ। ਪਤਾ ਹੀ ਨਹੀਂ ਲੱਗਿਆ ਯਾਰ ਇਹ ਕਿਵੇਂ ਖੁੱਲ੍ਹ ਗਿਆ। ਤੇ ਕੋਈ ਨਾ ਅੱਗੇ ਤੋਂ ਚੈੱਕ ਕਰ ਲਿਆ ਕਰਾਂਗੇ ਸਾਰੇ ਨਟ ਵੀ ਕੱਸ ਤੇ।
ਦੇਖ ਲਓ ਤੁਸੀਂ, ਆਪਾਂ ਇਹਦੇ 'ਚ ਨਟ ਪਾਤਾ ਪੁਰਾਣਾ, ਇਹ ਲੱਭ ਗਿਆ ਕੋਈ, ਤੇ ਮੈਂ ਟਾਈਟ ਵੀ ਕਰਤਾ। ਤੇ ਬਾਕੀ ਹੁਣ ਬਸ ਸ਼ੋਅ ਧਰ ਦਿੰਦੇ ਆ। ਆਪਾਂ ਤੁਹਾਨੂੰ ਦਿਖਾਉਣਾ ਸੀ ਜਿਹੜਾ ਦਿਖਾਤਾ ਆਹ, ਤੇ ਆਪਣਾ ਜਿਹੜਾ ਜੁਗਾੜ ਤਿਆਰ ਕਰਿਆ ਸੀ ਤੁਸੀਂ ਦੇਖ ਸਕਦੇ ਹੋ। ਇਹਨੂੰ ਪੇਂਟ ਨਹੀਂ ਮਾਰਿਆ, ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਪੇਂਟ ਮਾਰਨ ਦੀ ਲੋੜ ਤਾਂ ਹੈ ਹੀ ਨਹੀਂ ਇਹਨੂੰ। ਤੇ ਹੁਣ ਨਾ ਆਪਾਂ ਜਿਹੜਾ ਆਪਣਾ ਜਾਲੀ ਵਾਲਾ ਸਲਾਂਸਰ ਆ ਨਾ, ਇੱਕ ਨਾ ਇਹਦਾ ਓਰੀਜਨਲ ਸਲਾਂਸਰ ਆ, ਤੁਹਾਨੂੰ ਮੈਂ ਦਿਖਾਉਣਾ ਗਾ। ਆਹ ਦੇਖੋ ਤੁਸੀਂ, ਇਹਦਾ ਓਰੀਜਨਲ ਸਲਾਂਸਰ ਜਿਹੜਾ ਕੱਲਾ ਪੈਪ ਆਉਂਦਾ ਗਾ ਇਹਦੇ ਤੇ ਲੱਗਿਆ ਹੋਇਆ। ਤੇ ਇਹਨੂੰ ਖੋਲ ਕੇ ਨਾ ਹੁਣ ਆਪਾਂ ਆਹ ਜਿਹੜਾ ਸਲਾਂਸਰ ਆ ਸਿੰਗਲ ਪੈਪ ਹੈਗਾ, ਇਹਦਾ ਮੂੰਹ ਤਾਂ ਬਹੁਤ ਚੌੜਾ ਗਾ, ਇਹਦਾ ਮੂੰਹ ਬਹੁਤ ਪਤਲਾ ਹੈਗਾ। ਤੇ ਤੁਹਾਨੂੰ ਇੱਕ ਵਾਰੀ ਮੈਂ ਕੰਪੇਅਰ ਕਰਕੇ ਦਿਖਾਉਣਾ। ਆਹ ਦੇਖੋ ਤੁਸੀਂ, ਦੋਨੇ ਸਲਾਂਸਰ ਮੈਂ ਬਰਾਬਰ ਲਾ ਲੇ। ਤੇ ਇਹਦਾ ਮੂੰਹ ਦੇਖੋ ਤੁਸੀਂ, ਜਿਹੜਾ ਓਰੀਜਨਲ ਸਲਾਂਸਰ ਆ, ਤੇ ਆ ਜਿਹੜਾ ਆਪਾਂ ਲੱਗਿਆ ਹੋਇਆ ਉਹਦਾ ਮੂੰਹ ਦੇਖੋ ਵੀ ਇਹ ਤਾਂ ਕਾਫੀ ਚੌੜਾ ਗਾ, ਤੇ ਆਹ ਕਾਫੀ ਥੋੜਾ ਪਤਲਾ ਜਿਹਾ। ਤੇ ਹੁਣ ਇਹਦੀ ਆਵਾਜ਼ ਆਪਾਂ ਚੈੱਕ ਕਰਦੇ ਆ ਵੀ ਕਿੰਨਾ ਕੁ ਫਰਕ ਪੈਂਦਾ ਜਦੋਂ ਆਪਾਂ ਪਤਲਾ ਸਲਾਂਸਰ ਲਾਉਂਦੇ ਆ ਤੇ ਆਹ ਮੋਟਾ ਲਾਉਂਦੇ ਆ। ਤੇ ਇਹਨੂੰ ਖੋਲਦੇ ਆ, ਇਹਦੀ ਆਵਾਜ਼ ਤੁਸੀਂ ਸੁਣ ਲਈ। ਤੇ ਹੁਣ ਇਹਦੀ ਆਵਾਜ਼ ਸੁਣਾਉਣੇ ਤੁਹਾਨੂੰ ਕਾਸ ਕੇ। ਇਹ ਨਾ ਕਸਣਾ ਤਾਂ ਬੜਾ ਸਖਾਲੀ ਹੈ, ਇੱਕ ਨਟ ਹੀ ਹੈਗਾ ਦੇਖੋ ਤੁਸੀਂ, ਇਹ ਨਟ ਖੋਲਣਾ ਗਾ ਆਪਾਂ, ਆਹ ਸਲਾਂਸਰ ਬਾਹਰ ਆ ਜਾਊਗਾ, ਆਹ ਸਲਾਂਸਰ ਕਸਿਆ ਜਾਊਗਾ। ਤੇ ਗਾਈਜ਼ ਆਹ ਆਪਣਾ ਓਰੀਜਨਲ ਸਲਾਂਸਰ ਹੈਗਾ, ਜਿਹੜਾ ਆਪਣਾ CNH ਦਾ 3630 ਵਾਲਾ ਸਲਾਂਸਰ। ਇਹਨੂੰ ਹੁਣ ਆਪਾਂ ਖੋਲਦੇ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਇੱਕੋ ਹੀ ਨਟ ਹੈਗਾ, ਤੇ ਇਹਨੂੰ ਚਾਬੀ ਜਾਂ ਪਾਣਾ ਲਾ ਕੇ ਖੋਲਦੇ ਆ ਫਿਰ ਇਹਨੂੰ। ਲਓ ਵੀ ਆਪਣਾ ਕਲੈਂਪ ਖੁੱਲ ਚੁੱਕਿਆ ਹੈਗਾ। ਤੇ ਗਾਈਜ਼ ਲਓ ਵੀ ਬਹੁਤ ਮਿਹਨਤ ਆਈ ਖੋਲਣ ਤੇ ਮੰਮੀ ਵੀ ਮੇਰੇ ਨਾਲ ਲੱਗੇ ਹੋਏ ਸੀਗੇ। ਤੇ ਇਹ ਤਾਂ ਖੋਲਦਾ ਨਹੀਂ ਸੀਗਾ, ਇਹ ਪਤਾ ਇਕੱਠਾ ਜਾਮ ਜਿਹਾ ਹੋਇਆ ਪਿਆ ਸੀ, ਨਾਲ ਜੁੜਿਆ ਪਿਆ ਸੀ, ਕਿਉਂਕਿ ਕਾਫੀ ਟਾਈਮ ਹੋ ਗਿਆ ਨਾ ਖੋਲਿਆ ਨਹੀਂਗਾ। ਤੇ ਹੁਣ ਚਲੋ ਆਪਾਂ ਜਿਹੜਾ ਆਪਣਾ ਪੈਪ ਉਹ ਕਰਦੇ ਆ। ਦੇਖੋ ਤੁਸੀਂ ਪਿਆ ਡਿਫਰੈਂਸ ਵੀ ਤੁਸੀਂ ਦੇਖੋ, ਆ ਕਿੰਨਾ ਲੰਬਾ ਸੀਗਾ, ਕਿੰਨਾ ਛੋਟਾ ਜਾਏਗਾ। ਤੇ ਪਹਿਲਾਂ ਆਪਾਂ ਬਿਨਾਂ ਪੈਪ ਤੋਂ ਸਟਾਰਟ ਕਰਕੇ ਦੇਖਦੇ ਆਂਗੇ ਵੀ ਬਿਨਾਂ ਕਿਸੇ ਸਲਾਂਸਰ ਤੋਂ ਆਵਾਜ਼ ਕਿਹੋ ਜਿਹੀ ਹੁੰਦੀ ਆ, ਉਹ ਦੇਖਦੇ ਆ ਪਹਿਲਾਂ ਆਪਾਂ। ਦੇਖਿਓ ਹੁਣ ਤੁਸੀਂ, ਤੇ ਗਾਈਜ਼ ਸਲਾਂਸਰ ਖੋਲਣ ਤੋਂ ਬਾਅਦ ਟਰੈਕਟਰ ਸੀਟੀ ਮਾਰ ਰਿਹਾਗਾ, ਤੁਸੀਂ ਆਪ ਦੇਖੋ ਸੀਟੀ ਮਾਰੂਗਾ। ਦੇਖ ਹੀ ਲਿਆ ਵੀ ਹੈ ਨਾ, ਸਲਾਂਸਰ ਖੋਲੇ ਤੇ ਸੀਟੀ ਮਾਰ ਰਿਹਾ। ਬਾਕੀ ਇਹਦਾ ਆਪਾਂ ਓਰੀਜਨਲ ਪੈਪ ਕੱਸ ਕੇ ਦੇਖ ਦਿਆਂਗੇ ਕੀ ਫਰਕ ਪੈਂਦਾਗਾ। ਸੋ ਗਾਈਜ਼ ਹੁਣ ਤੁਹਾਨੂੰ ਮੰਮੀ ਨੇੜੇ ਕਰਕੇ ਸੀਟੀ ਸੁਣਾਉਂਦੇ ਆ। ਦੇਖੋ ਤੁਸੀਂ, ਆਪਾਂ ਕਸਣਾ ਨਹੀਂ ਹੈਗਾ, ਮੈਨੂੰ ਇਹ ਪੈਪ ਵਧੀਆ ਨਹੀਂ ਲੱਗਦਾ, ਇਸ ਕਰਕੇ ਤੁਹਾਨੂੰ ਆਵਾਜ਼ ਹੀ ਸੁਣਾਵਾਂਗੇ। ਦੇਖੋ ਤੁਸੀਂ, ਲਓ ਜੀ ਹੋ ਗਿਆ ਫਿੱਟ, ਵਧੀਆ ਨੁੱਕ ਜੀ ਨਹੀਂ ਆ ਰਹੀ। ਹੁਣ ਸਟਾਰਟ ਕਰਕੇ ਦਿਖਾਉਂਦੇ ਆ। ਆ ਦੇਖੋ ਤੁਸੀਂ ਵੀ ਕਿੰਨੀ ਕਾਲਸ ਮਾਰੀ ਜਦੋਂ ਆਪਾਂ ਸਲਾਂਸਰ ਖੋਲ ਕੇ ਚਲਾਇਆ। ਤੇ ਦੇਖੋ ਤੁਸੀਂ, ਹੁਣ ਇਹ ਮੈਨੂੰ ਸਾਰੀ ਸਵੇਰ ਸਾਫ਼ ਕਰਨੀ ਪੈਣੀ ਆ। ਦੇਖੋ ਤੁਸੀਂ ਨੀਚੇ ਵੀ ਸਾਰਾ ਭਰਤਾ। ਤੇ ਬਾਕੀ ਹੁਣ ਤੁਸੀਂ ਆਵਾਜ਼ ਸੁਣ ਲਈ ਯਾਰ, ਸੀਟੀ ਮਾਰਦਾ ਗਾ ਟਰੈਕਟਰ। ਇਹ ਮੈਨੂੰ ਪਤਾ ਨਹੀਂ ਸੀਗਾ ਵੀ ਸੀਟੀ ਮਾਰਦਾ ਨਹੀਂਗਾ, ਕਿਉਂ ਮੈਂ ਵੀ ਸੋਚਦਾ ਸੀਗਾ ਵੀ ਹੈ ਨਾ ਸੀਟੀ ਮਾਰਨੀ ਚਾਹੀਦਾ ਗਾ। ਤਾਂ ਫਿਰ ਆਹ ਸਲਾਂਸਰ ਤਾਂ ਆਪਾਂ ਕੱਸਣਾ ਹੀ ਨਹੀਂਗਾ, ਇਹਨੂੰ ਲਾ ਦਈਏ ਪਹਿਲਾਂ, ਤਾਂ ਗਰਮ ਹੋ ਗਿਆ। ਚਲੋ ਥੋੜਾ ਜਿਹਾ ਆਪਾਂ ਐਂ ਕਰਕੇ ਲਾ ਲੈਂਦੇ ਹਾਂ। ਮੰਮੀ ਕੱਪੜਾ ਲਿਆਇਓ ਕੋਈ, ਕੱਪੜੇ ਨਾਲ ਲਾ ਲੈਂਦੇ ਆ। ਗਰਮ ਕਾਫੀ ਹੋ ਗਿਆ, ਮੈਨੂੰ ਤਾਂ ਲੱਗਿਆ ਸੀ ਵੀ ਇੰਨਾ ਗਰਮ ਹੋਇਆ ਨਹੀਂ ਹੋਣਾ। ਬਸ ਬਾਕੀ ਜਿੰਨੀਆਂ ਆਪਾਂ ਰੇਸਾਂ ਦਿੱਤੀਆਂ ਨੇਗੀਆਂ ਗਰਮ ਹੋ ਹੀ ਗਿਆ। ਚਲੋ ਫਿਰ ਆਪਾਂ ਹੁਣ ਕੱਪੜੇ ਨਾਲ ਕਿਸੇ ਨਾਲ ਫਿਰ ਇਹਨੂੰ ਚੱਕ ਕੇ ਤੇ ਫਿਰ ਆਹ ਸਲਾਂਸਰ ਕੱਸਦੇ ਆ। ਲਓ ਵੀ ਗਾਈਜ਼ ਆਪਾਂ ਸਲਾਂਸਰ ਦੁਬਾਰੇ ਖੋਲਤਾ। ਹਾਂਜੀ, ਨੂਰ ਨੇ ਸਲਾਂਸਰ ਕੱਸਤਾ ਹੁਣ, ਤੇ ਆਵਾਜ਼ ਤੁਹਾਨੂੰ ਸੁਣਾ ਦਿੱਤੀ ਆ। ਨਟ ਟਾਈਟ ਕਰਨ ਲੱਗੇ ਹੋਏ ਆ ਹੁਣ। ਹਾਂ, ਹੁਣ ਨਟ ਟਾਈਟ ਕਰਨ ਲੱਗੇ ਹੋਏ ਆ। ਮੰਮੀ ਨੇ ਨਾ ਹਨਾ ਇਹਨੂੰ ਹੱਥ ਲਾ ਕੇ ਦੇਖਿਆ ਤੇ ਮੰਮੀ ਕਹਿੰਦੀ ਨਾ ਉਰੇ ਤਾਂ ਆਰਾਮ ਬਹੁਤ ਆਉਂਦਾ ਕਿ ਹਨਾ ਇਹਨੂੰ ਮੈਂ ਹੱਥ ਪਾ ਕੇ ਬਹਿ ਨੇ ਗਰਮ ਪਿਆ ਨਾ। ਚਲੋ ਇਹ ਆਪਾਂ ਨਟ ਟਾਈਟ ਕਰ ਲਏ ਸਮਾਰ ਕੇ। ਦੇਖੋ ਤੁਸੀਂ, ਨਹੀਂ ਫਿਰ ਇਹ ਹਿਲਦਾ ਰਹਿੰਦਾਗਾ।
ਦੁਬਾਰੇ ਸਟਾਰਟ ਕਰਕੇ ਦਿਖਾਈਏ ਸਟਾਰਟ ਕਰਕੇ Yes. ਵਾਰੀ ਦਿਖਾਤਾ ਨਾ ਮੰਮੀ ਨੂੰ ਦਿਖਾਉਣੇ ਮੰਮੀ ਨੇ ਨਹੀਂ ਸੁਣੀ ਪਹਿਲਾਂ ਆਵਾਜ਼ ਹੈ ਨਾ ਡੈਡ ਮੰਮੀ ਨਹੀਂ ਤੁਸੀਂ ਪਹਿਲਾਂ ਆਵਾਜ਼ ਨਹੀਂ ਸੁਣੀ ਮੰਮੀ ਨੂੰ ਇੱਕ ਵਾਰੀ ਆਵਾਜ਼ ਸੁਣਾਉਂਦੇ ਆਪਾਂ ਸਟਾਰਟ ਕਰਕੇ ਮੰਮੀ ਪਹਿਲਾਂ ਮੈਨੂੰ ਕਹਿੰਦੀ ਵੀ ਰੇਸਾਂ ਲਈ ਜਾਣਾਗਾ ਚਲੋ ਗਾਇਸ ਅੱਜ ਦੀ ਵੀਡੀਓ ਨੂੰ ਆਪਾਂ ਉਰੀ ਖਤਮ ਕਰਦੇ ਹਾਂ ਬਹੁਤ ਵਾਰੀ ਟਰੈਕਟਰ ਸਟਾਰਟ ਕਰ ਲਿਆ ਤੇਲ ਮਚਾਈ ਚੱਲ ਤੂੰ ਹਾਂਜੀ ਮੈਂ ਕਿਹਾ ਐਵੇਂ ਹੀ ਤੇਲ ਮਚਾਈ ਜਾਂਦਾ ਨਹੀਂ ਤੁਹਾਡੇ ਲਈ ਕਰਨਾ ਪੈਂਦਾ ਦੇਖ ਲਓ ਵੀ ਮੈਂ ਰਾਤ ਨੂੰ ਵੀਡੀਓ ਬਣਾ ਰਿਹਾ ਤੁਹਾਡੇ ਲਈ ਅੱਜ ਨਾ ਸਵੇਰ ਮੀਂਹ ਪਈ ਗਿਆਗਾ ਤੇ ਪਹਿਲਾਂ ਅਸੀਂ ਵਿਆਹ ਗਏ ਹੋਏ ਸੀ ਫਿਰ ਮੈਂ ਕਿਹਾ ਚਲੋ ਅੱਜ ਤੁਹਾਡੇ ਲਈ ਵੀਡੀਓ ਇੱਕ ਆ ਬਣਾਈ ਦਈਏ ਮੈਂ ਸਲਾਂਸਰ ਚੇਂਜ ਕਰਕੇ ਦੇਖਣਾ ਸੀਗਾ ਤੇ ਤੁਸੀਂ ਦੇਖਿਆ ਨਾ ਵੀ ਹੈ ਨਾ ਜਦੋਂ ਆਪਾਂ ਸਲਾਂਸਰ ਖੋਲਤਾ ਉਦੋਂ ਟਰੈਕਟਰ ਸੀਟੀ ਮਾਰਦਾਗਾ ਇਹ ਚੌਂਕ ਪੂਰਾ ਕਰਾਂਗੇ ਸੀਟੀ ਵਾਲਾ ਵੀ ਉਹ ਵੀ ਜ਼ਰੂਰੀ ਆ ਹੁਣ ਫਿਰ ਜਦੋਂ ਲੱਗ ਹੀ ਗਿਆ ਪਤਾ ਵੀ ਟਰੈਕਟਰ ਸੀਟੀ ਮਾਰ ਰਿਹਾਗਾ ਤਾਂ ਉਹ ਚੌਂਕ ਵੀ ਹੁਣ ਪੂਰਾ ਕਰਨਾ ਹੀ ਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਸੀਟੀ ਮਰਾ ਕੇ ਤੇ ਬਾਕੀ ਚਲੋ ਫਿਰ ਬਹੁਤ ਗੱਲਾਂ ਹੋ ਗਈਆਂ ਅੱਜ ਵਲੌਗ ਨੂੰ ਪੂਰੀ ਖਤਮ ਕਰਦੇ ਹਾਂ ਉਮੀਦ ਹੈ ਤੁਹਾਨੂੰ ਵਲੌਗ ਆਪਣਾ ਪਸੰਦ ਆਇਆ ਹੋਊਗਾ ਇਸ ਕਰਕੇ ਜਾਣ ਲੱਗੇ ਕਰ ਦਿਓ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਓਕੇ ਫਿਰ ਨਵੇਂ ਵਲੌਗ ਦੇ ਵਿੱਚ ਮਿਲਦੇ ਆ ਬਾਏ